ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਜਾਣਾ ਭਾਈ ਕਿਸਾਨ ਮੋਰਚੇ ਵਿੱਚ ਕਿਸਾਨ ਵੀਰਾਂ ਨੇ, ਵੱਧ ਤੋਂ ਵੱਧ ਸਾਰੇ ਭਾਈ ਤਿਆਰੀ ਕਰੋ, ਵੱਧ ਤੋਂ ਵੱਧ ਚੱਲਣਾ ਆਪਾਂ ਸਾਰੇ ਵੀਰਾਂ ਨੇ 13 ਫਰਵਰੀ ਨੂੰ, ਜੋ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਇਹ ਦੱਸਿਆ ਗਿਆ ਭਾਈ ਕਿ ਵੀ 13 ਫਰਵਰੀ ਨੂੰ ਜਿਸ ਤਰ੍ਹਾਂ ਪਿੱਛੇ ਕਿਸਾਨ ਅੰਦੋਲਨ ਹੋਇਆ ਸੀ ਉਸੇ ਤਰ੍ਹਾਂ ਭਾਈ ਫਿਰ ਮੋਰਚੇ ਲਾਉਣੇ ਆ, ਅਤੇ ਵੱਧ ਤੋਂ ਵੱਧ ਸਾਰਿਆਂ ਨੇ ਕਿਰਪਾ ਕਰਨੀ ਹੈ, ਵੱਧ ਤੋਂ ਵੱਧ ਸਹਿਯੋਗ ਕਰਨਾ, ਦਿੱਲੀ ਚੱਲਣਾ ਭਾਈ, ਵੱਧ ਤੋਂ ਵੱਧ ਸਾਰੇ ਕਿਸਾਨ ਵੀਰਾਂ ਨੇ। ਧੰਨਵਾਦ ਹੋਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਮੈਂ ਗੁਰਲਾਲ ਪੰਗੂ ਇਸ ਟਾਈਮ ਮੌਜੂਦ ਹਾਂ ਪਿੰਡ ਰਘੂਆਣਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਕਿ ਸੰਗਤਾਂ ਇਕੱਠੀਆਂ ਹੋਈਆਂ ਨੇ। ਜਿਵੇਂ ਕਿ ਤੁਹਾਨੂੰ ਪਤਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਕਿ ਗੁਰੂ ਘਰਾਂ ਦੇ ਵਿੱਚ ਕਿਸਾਨੀ ਦੀ ਅਨਾਊਂਸਮੈਂਟ ਨੂੰ ਲੈ ਕੇ ਜਿਹੜੀ ਚੱਕਰ ਮਾਰੀ ਜਾ ਰਿਹਾ ਗੁਰੂ ਘਰਾਂ ਦੇ ਵਿੱਚ, ਰੋਕਿਆ ਜਾ ਰਿਹਾ ਕਿ ਤੁਸੀਂ ਜਿਹੜੀ ਦਿੱਲੀ ਵਾਸਤੇ ਕਿਸਾਨਾਂ ਦੀ ਅਨਾਊਂਸਮੈਂਟ ਨਹੀਂ ਕਰਨੀ। ਉਸ ਵਿਸ਼ੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਿੱਖ ਸੰਗਤ ਦੇ ਵਿੱਚ ਭਾਰੀ ਰੋਸ਼ ਆ, ਅਤੇ ਪਿੰਡ ਰਘੂਆਣਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਸੰਗਤ ਇਕੱਠੀ ਹੋਈ ਹੈ। ਅਤੇ ਮੌਕੇ 'ਤੇ ਆਪਣੇ ਨਾਲ ਬਾਬਾ ਅਜੀਤ ਸਿੰਘ ਜੀ ਰਘੂਆਣਾ। ਹਾਂਜੀ ਬਾਬਾ ਜੀ, ਕੀ ਗੱਲਬਾਤ ਹੋਈ ਹੈ ਜਿਹੜੀ ਕੱਲ੍ਹ? ਕੱਲ੍ਹ ਪੁਲਿਸ ਮੁਲਾਜ਼ਮ ਆਏ ਸੀ ਜੀ, ਅਤੇ ਉਹਨਾਂ ਵੱਲੋਂ ਇਹ ਆਦੇਸ਼ ਦਿੱਤਾ ਗਿਆ ਸੀ ਵੀ ਜਿਹੜਾ ਕਿਸਾਨੀ ਅੰਦੋਲਨ ਹੈ ਇਹਦੇ ਬਾਰੇ ਤੁਸੀਂ ਕੋਈ ਸੂਚਨਾ ਨਹੀਂ ਬੋਲਣੀ। ਇਹ ਕੱਲ੍ਹ ਉਹ ਲਿਖ ਕੇ ਵੀ ਲੈ ਕੇ ਗਏ ਆ, ਨੰਬਰ ਵੀ ਲਿਖ ਕੇ ਲੈ ਕੇ ਗਏ, ਸਾਰੇ ਰਹਿਣ ਵਾਲੇ ਸਿੰਘਾਂ ਦਾ ਪੁੱਛਿਆ ਵੀ ਕਿੰਨੇ ਇੱਥੇ ਸਿੰਘ ਰਹਿ ਰਹੇ ਆ। ਨੰਬਰ 3-4 ਸਿੰਘਾਂ ਦੇ ਲੈ ਗਏ ਸਾਡੇ, ਮੇਰਾ ਵੀ ਨੰਬਰ ਲਿਖਿਆ ਉਹਨਾਂ ਨੇ, ਦੂਸਰੇ ਸਿੰਘਾਂ ਦੇ ਵੀ, ਗ੍ਰੰਥੀ ਸਿੰਘਾਂ ਦੇ, ਉਹਨਾਂ ਨੇ ਨੰਬਰ ਲਿਖਿਆ, ਮਾਂ ਪਿਓ ਦਾ ਨਾਂ ਲਿਖਿਆ, ਪਿੰਡ ਦਾ ਨਾਂ ਲਿਖਿਆ। 112 ਵਾਲੀ ਸੀ ਜੀ, 112 ਵਾਲੇ ਸੀ, ਉਹ ਆਏ ਸੀ। ਉਹਨਾਂ ਨੇ ਕਿਹਾ ਸੀ ਵੀ ਅਨਾਊਂਸਮੈਂਟ ਨਹੀਂ ਕਰਨੀ ਜੇ ਕਿਸਾਨ ਕਰਾਉਣਗੇ ਜੀ। ਹਾਂ, ਇਹ ਉਹਨਾਂ ਨੇ ਕਿਹਾ ਸੀਗਾ ਜੀ। ਤੇ ਆਪਾਂ ਸਾਥੀਆਂ ਦੇ ਵੀ ਵਿਊ ਲੈਨੇ ਬਾਕੀਆਂ ਦੇ, ਕੀ ਕਹਿਣਾ ਚਾਹੋਗੇ? ਅੱਜ ਸਿੱਧਾ ਅਟੈਕ ਜਿਹੜਾ ਸਿੱਖੀ ਤੇ ਹੋ ਰਿਹਾ ਤੇ ਜਿਹੜਾ ਕਿਸਾਨੀ ਤੇ ਹੋ ਰਿਹਾ ਇਸ ਬਾਰੇ ਜੀ, ਕਿ ਜਿਹੜੀ ਗਵਰਨਮੈਂਟ ਹੈ ਆਪਣੇ ਤੇ ਦਬਦਬਾ ਬਣਾ ਰਹੀ ਹੈ ਵੀ ਜਾ ਕੇ ਉੱਥੇ ਦਿੱਲੀ ਨਾ ਧਰਨਾ ਦੇਣ, ਤੇ ਅੱਗੇ ਆਉਣ ਵਾਲੇ ਚੁਣਾਵ ਆ ਜਿਹੜੇ, ਉਹਨਾਂ ਚੁਣਾਵਾਂ 'ਚ ਸਾਡੀ ਹਾਨੀ ਹੋਊਗੀ ਜਾਂ ਵੋਟ ਤੇ ਵੀ ਅਸਰ ਪਊਗਾ। ਇਹ ਤੇ ਆਪਣਾ ਕੀ ਐਕਸ਼ਨ ਹੋਊਗਾ ਹੁਣ ਵੀ ਗੁਰੂ ਘਰਾਂ ਦੇ ਵਿੱਚ, ਉਹਨਾਂ ਦੇ ਕਹਿਣ ਤੇ ਅਨਾਊਂਸਮੈਂਟ ਬੰਦ ਹੋ ਜਾਣਗੇ ਜਾਂ ਚੱਲਦੀਆਂ ਰਹਿਣਗੀਆਂ? ਨਾ ਜੀ, ਬੰਦ ਕਿਵੇਂ ਹੋ ਜਾਣਗੇ ਜੀ? ਬੰਦ ਤਾਂ ਇਸ ਇਹਨਾਂ ਦਾ ਕੋਈ ਹੱਕ ਹੀ ਨਹੀਂ, ਇਹ ਅਕਾਲ ਤਖਤ ਸਾਹਿਬ ਦਾ ਹੱਕ ਹੈਗਾ ਗੁਰੂ ਘਰਾਂ ਤੇ ਜੀ, ਗਵਰਨਮੈਂਟ ਦਾ ਤਾਂ ਕੋਈ ਹੱਕ ਹੀ ਨਹੀਂ ਜੀ। ਸਾਡੇ ਨਾਲ ਬਾਈ ਜੀ, ਕੀ ਨਾਮ ਆ ਬਾਈ ਜੀ? ਮਨਜੀਤ ਸਿੰਘ ਜੀ। ਕੀ ਕਹਿਣਾ ਚਾਹੋਗੇ ਬਾਈ ਜੀ ਇਸ ਮਾਮਲੇ ਤੇ? ਗਲਤ ਹੈ ਬਾਈ ਜੀ, ਇਹ ਜਿਹੜੇ ਫਰਮਾਨ ਹੈ ਇਹ ਗਲਤ ਹੈ, ਨਹੀਂ ਹੋਣੇ ਚਾਹੀਦੇ ਜੀ। ਤੇ ਅਸੀਂ ਤਾਂ ਗੁਰੂ ਘਰਾਂ ਦੇ ਜਿਹੜੇ ਫਰਮਾਨ ਆ, ਜਿਹੜੇ ਉਧਰੋਂ ਅਕਾਲ ਤਖ਼ਤ ਤੋਂ ਹੁਕਮ ਜਾਰੀ ਹੁੰਦੇ ਆ, ਉਹ ਤਾਂ ਮੰਨੇ ਜਾ ਸਕਦੇ, ਇਹੋ ਜਿਹੇ ਫਰਮਾਨ ਤਾਂ ਨਹੀਂ ਮੰਨੇ ਜਾ ਸਕਦੇ ਜੀ, ਇਹ ਤਾਂ ਗਲਤ, ਅਸੀਂ ਨਹੀਂ ਮੰਨਦੇ ਜੀ। ਤੇ ਬਿਲਕੁਲ ਜਿਹੜਾ ਸੰਗਤ ਦੇ ਵਿੱਚ ਰੋਸ਼ ਦੇਖਣ ਨੂੰ ਮਿਲਿਆ ਤੇ ਉਹਨਾਂ ਬੰਦਾ ਵੀ ਆ, ਕਿਉਂਕਿ ਸਿੱਖ ਸੰਗਤਾਂ ਦਾ ਕਹਿਣਾ ਕਿ ਜਿਹੜਾ ਗੁਰੂ ਘਰਾਂ ਦੇ ਵਿੱਚ ਜਿਹੜਾ ਕੋਈ ਵੀ ਸਰਕਾਰੀ ਫਰਮਾਨ ਆ ਜਿਹੜਾ ਜਾਰੀ ਨਹੀਂ ਕੀਤਾ ਜਾ ਸਕਦਾ, ਗੁਰੂ ਘਰਾਂ ਦੇ ਵਿੱਚ ਸਿਰਫ ਅਕਾਲ ਤਖ਼ਤ ਸਾਹਿਬ ਦਾ ਜਿਹੜਾ ਹੁਕਮ ਉਹ ਜਾਰੀ ਹੁੰਦਾ ਜਾਂ ਸੰਗਤ ਦੀ ਜਿਹੜੀ ਅਪੀਲ ਆ ਉਹ ਜਿਹੜੀ ਜਾਰੀ ਹੁੰਦੀ ਹੈ, ਬਾਕੀ ਬਾਬਾ ਜੀ ਨਾਲ ਹੋਰ ਗੱਲਬਾਤ ਕਰਦੇ। ਕੀ ਕਹਿਣਾ ਚਾਹੋਗੇ ਬਾਬਾ ਜੀ ਇਸ ਮੁੱਦੇ ਤੇ ਹੋਰ ਕੀ? ਇਹ ਤਾਂ ਬੇਫਾਲਤੂ ਗੱਲਾਂ ਹੈ ਜੀ, ਗੁਰੂ ਘਰ ਦੇ ਵਿੱਚ ਰੋਕਿਆ ਨਹੀਂ ਜਾ ਸਕਦਾ ਜੀ। ਛੇਵੇਂ ਪਾਤਸ਼ਾਹ ਮਹਾਰਾਜ ਨੇ ਅਕਾਲ ਤਖ਼ਤ ਬਣਾਈ ਇਸੇ ਵਾਸਤੇ ਸੀਗਾ ਜੀ, ਵੀ ਇੱਥੇ ਤਾਂ ਗੁਰਦੁਆਰਾ ਸਾਹਿਬ ਦੀ ਜਿਹੜੀ ਗੱਲ ਆ ਉਹੀ ਚੱਲੂਗੀ, ਸਰਕਾਰ ਦੀ ਨਹੀਂ ਚੱਲਦੀ। ਇੱਥੇ ਗੁਰਦੁਆਰਾ ਸਾਹਿਬ ਦੇ ਧਾਰਮਿਕ ਸਥਾਨ ਹੈ ਜਿੱਥੇ, ਚਾਹੇ ਕੋਈ ਮੰਦਿਰ ਹੈ, ਡੇਰਾ, ਗੁਰਦੁਆਰਾ ਹੈ, ਉੱਥੇ ਸਰਕਾਰ ਨੂੰ ਦਖਲ ਅੰਦਾਜ਼ੀ ਨਹੀਂ ਕਰਨੀ ਚਾਹੀਦੀ। ਉੱਥੇ ਦਾ ਜਿਹੜਾ ਉਹਨਾਂ ਦਾ ਰੂਲ ਹੈ ਉਹੀ ਚੱਲੇ, ਜਿਵੇਂ ਹੁਣ ਗੁਰੂ ਘਰ ਦੀ ਮਰਜ਼ਾਦਾ ਜਿਹੜੀ ਉਹ ਚੱਲੇ। ਇਹ ਸਾਡੇ ਹੱਕ ਸੱਚ ਦੀ ਲੜਾਈ ਹੈ, ਜੇ ਅਸੀਂ ਆਪਦੇ ਹੱਕ ਬਾਰੇ ਨਹੀਂ ਅਨਾਊਂਸਮੈਂਟ ਕਰ ਸਕਦੇ ਗੁਰਦੁਆਰਾ ਸਾਹਿਬ ਦੇ ਵਿੱਚੋਂ, ਫਿਰ ਅਸੀਂ ਕਰਾਂਗੇ ਵੀ ਕੀ? ਆਪਦੇ ਹੱਕ ਵਾਸਤੇ ਅਸੀਂ ਬੋਲ ਸਕਦੇ ਹਾਂ, ਆਪਣੇ ਭਰਾਵਾਂ ਨੂੰ ਇਕੱਠੇ ਕਰ ਸਕਦੇ ਹਾਂ, ਹੈਂਜੀ, ਤੇ ਹੱਕ ਵਾਸਤੇ ਆਪਦੇ ਅਸੀਂ ਦਿੱਲੀ ਜਾ ਰਹੇ ਹਾਂ।
ਇਹ ਤਾਂ ਪਿਛਲੇ ਕਿਹੜੇ ਵੀ ਇਹਨਾਂ ਨੇ ਰੋਕਿਆ ਸੀਗਾ ਜੀ, ਫਿਰ ਉਦੋਂ ਕਿਹੜਾ ਰੋਕੇ ਸੀਗੇ, ਇਸ ਵਾਰੀ ਵੀ ਜਾਣਗੇ ਜੀ, ਸਾਰੇ ਜਾਣਗੇ। ਬਾਕੀ ਜਿਹੜੀ ਅਨਾਊਂਸਮੈਂਟ ਦੀ ਗੱਲ ਹੈ, ਇਹ ਤਾਂ ਗੁਰੂ ਘਰ 'ਚੋਂ ਤਾਂ ਕਿਸੇ ਵੀ ਪਿੰਡ ਦੀ ਕੋਈ ਜ਼ਰੂਰਤ ਹੈ, ਕੋਈ ਪਿੰਡ ਦੀ ਕਿਸੇ ਦੀ ਕੋਈ ਮਤਲਬ ਕਿਸੇ ਨੂੰ ਇਕੱਠਾ ਕਰਨਾ ਹੈ, ਜਾਂ ਇਹ ਸਪੀਕਰ ਲਾਏ ਇਸ ਵਾਸਤੇ ਹੈ ਜੀ, ਅਨਾਊਂਸਮੈਂਟ ਕਰਨ ਵਾਸਤੇ ਹੀ ਲਾਏ ਹੈ ਜੀ। ਕਿਸੇ ਵੀ ਗੱਲ ਦੀ ਲੋਕਾਂ ਨੂੰ ਦੱਸਣਾ ਤਾਂ ਉਹ ਸੁਨੇਹਾ ਕਿਵੇਂ ਦਿੱਤਾ ਜਾਊਗਾ, ਸਪੀਕਰਾਂ ਤੋਂ ਅਨਾਊਂਸਮੈਂਟ ਕਰਕੇ ਸੁਨੇਹਾ ਦਿੱਤਾ ਜਾਊਗਾ ਨਾ ਜੀ, ਇੱਕ ਇੱਕ ਬੰਦੇ ਨੂੰ ਜਾ ਕੇ ਦੱਸਿਆ ਤਾਂ ਨਹੀਂ ਜਾ ਸਕਦਾ। ਇਹ ਅਨਾਊਂਸਮੈਂਟ ਕਰਨ ਵਾਸਤੇ ਸਪੀਕਰ ਲਾਇਆ ਜੀ, ਤੇ ਫਿਰ ਅਨਾਊਂਸਮੈਂਟ ਤਾਂ ਕੋਈ ਵੀ ਹੋ ਸਕਦੀ ਹੈ, ਕੋਈ ਵੀ ਕਰਵਾ ਲਓ ਆ ਕੇ, ਪੁਲਿਸ ਨੂੰ ਕੋਈ ਜ਼ਰੂਰਤ ਹੈ ਤਾਂ ਉਹ ਕਰਵਾ ਲਿਆ ਕੇ ਜੀ, ਜਿਵੇਂ ਕੋਈ ਪੁਲਿਸ ਨੇ ਕੋਈ ਸੁਨੇਹਾ ਦੇਣਾ ਪਿੰਡ ਦੇ ਲੋਕਾਂ ਨੂੰ ਤਾਂ ਉਹ ਵੀ ਕਰਵਾਉਂਦੀ ਹੈ ਜੀ, ਪ੍ਰਸ਼ਾਸਨ ਨੇ ਕੋਈ ਸੁਨੇਹਾ ਦੇਣਾ, ਕੋਈ ਕਿਸੇ ਨੇ ਸਕੂਲ ਵਾਲਿਆਂ ਨੇ ਕੋਈ ਸੁਨੇਹਾ ਦੇਣਾ, ਕਿਸੇ ਨੇ ਵੀ ਕੋਈ ਸੁਨੇਹਾ ਦੇਣਾ ਤਾਂ ਉਹ ਸਪੀਕਰਾਂ ਰਾਹੀਂ ਦਿੱਤਾ ਜਾਂਦਾ ਜੀ, ਸਪੀਕਰ ਇਸੇ ਵਾਸਤੇ ਹੀ ਹੁੰਦੇ ਆ ਜੀ ਗੁਰੂ ਘਰ ਦੇ ਵਿੱਚ। ਹਾਂਜੀ ਵੀਰੇ, ਸ਼ਰੇਆਮ ਲੋਕਤੰਤਰ ਦੀ ਹਾਨੀ ਆ, ਕਿਉਂਕਿ ਆਪਾਂ ਨੂੰ ਮਤਲਬ ਹੱਕ ਆ ਆਪਦੀ ਆਵਾਜ਼ ਚੱਕਣ ਦਾ, ਠੀਕ ਹੈ, ਜੇ ਆਪਾਂ ਉਹ ਨਹੀਂ ਚੱਕਾਂਗੇ ਤਾਂ ਸਰਕਾਰ ਨੇ ਪਹਿਲਾਂ ਹੱਕ ਹੀ ਦਿੱਤਾ, ਮਤਲਬ ਕਾਨੂੰਨ ਹੀ ਹੈ ਕਿ ਆਪਦਾ ਹਰ ਬੋਲ ਸਕਦਾ ਬੰਦਾ, ਹੈ ਨਾ, ਪਰ ਇਹ ਕਾਨੂੰਨ ਮਤਲਬ ਉਹਦੇ ਉਲਟ ਕਰ ਰਹੇ ਆ ਸਾਰਾ ਕੁਛ। ਕਿਸਾਨ ਦੁੱਗਣੀ ਤਿਆਰੀ ਨਾਲ ਜਾਣਗੇ, ਪ੍ਰਸ਼ਾਸਨ ਦੀ ਜਿੰਨੀ ਵੀ ਤਿਆਰੀ ਆ ਉਸ ਤੋਂ ਦੁੱਗਣੀ ਤਿਆਰੀ ਹੈਗੀ ਹੈ ਕਿਸਾਨਾਂ ਦੀ। ਕਿਸਾਨ ਨਹੀਂ ਰੁਕਣਗੇ, ਜੇ ਪ੍ਰਸ਼ਾਸਨ ਧੱਕਾ ਕਰੇਗਾ ਤਾਂ ਕਿਸਾਨ ਪਹਿਲਾਂ ਤਾਂ ਕਿਸਾਨ ਦੇਖਣਗੇ ਮਤਲਬ ਸ਼ਾਂਤਮਈ ਤਰੀਕੇ ਨਾਲ ਜਾਣ ਦੀ ਕੋਸ਼ਿਸ਼ ਕਰਨਗੇ, ਜੇ ਪ੍ਰਸ਼ਾਸਨ ਧੱਕਾ ਕਰੇਗਾ ਤਾਂ ਫਿਰ ਪਿਛਲੀ ਵਾਰ ਜੋ ਹੋਇਆ ਸੀ ਉਹ ਹੀ ਹੋਣਾ, ਲੇਕਿਨ ਕਿਸਾਨ ਪਹੁੰਚਣਗੇ ਜ਼ਰੂਰ। ਪ੍ਰਸ਼ਾਸਨ ਸਾਡੇ ਕਿਸਾਨਾਂ ਨੂੰ ਰੋਕ ਨਹੀਂ ਸਕੀ ਸੀ, ਇਸ ਵਾਰ ਵੀ ਅਸੀਂ ਪੂਰੇ ਹੱਲਾਂ ਨਾਲ ਜਾਵਾਂਗੇ ਤੇ ਉਹਨਾਂ ਨੂੰ ਉਹਨਾਂ ਦੇ ਬੈਰੀਕੇਡ ਤੋੜ ਕੇ ਅਸੀਂ ਦਿੱਲੀ ਜ਼ਰੂਰ ਪਹੁੰਚਾਂਗੇ। 112 ਵਾਲੇ ਵੀ ਇੱਥੇ ਚਾਹ ਪਾਣੀ, ਪ੍ਰਸ਼ਾਸਨ ਵੀ ਚਾਹ ਪਾਣੀ ਪੀ ਕੇ ਜਾਂਦਾ ਜੀ, ਪ੍ਰਸ਼ਾਸਨ ਦੁਬਾਰਾ ਆਵੇ ਉਹਨਾਂ ਨੂੰ ਵੀ ਚਾਹ ਪਾਣੀ ਪਿਆਵਾਂਗੇ। ਬਾਕੀ ਅਸੀਂ ਸ਼ਾਂਤਮਈ ਆ, ਸ਼ਾਂਤਮਈ ਢੰਗ ਨਾਲ ਆਪਦਾ ਰੋਸ ਪ੍ਰਦਰਸ਼ਨ ਕਰਨਾ ਜੀ, ਅਸੀਂ ਉਹ ਰੋਸ ਪ੍ਰਦਰਸ਼ਨ ਕਰਨ ਵਾਸਤੇ ਜਾਵਾਂਗੇ ਜੀ। ਇਹ ਸਾਡੇ ਗੁਰੂ ਘਰ ਦਾ ਮੇਨ ਹੈ ਜੀ, ਇਹਨਾਂ ਵਾਸਤੇ ਅਸੀਂ ਜਦੋਂ ਵੀ ਕੋਈ ਫਸਲ ਵੱਢਦੇ ਹਾਂ ਤਾਂ ਉਹਦੇ ਵਿੱਚੋਂ ਪਹਿਲਾ ਕਣਕ ਦਾ ਗੱਟਾ, ਪਹਿਲੀ ਕੋਈ ਸਰੋਂ ਵੱਢਦੇ ਹਾਂ, ਸਰੋਂ ਕੱਢਦੇ ਹਾਂ, ਜਦੋਂ ਵੀ ਦਾਣੇ ਸਾਡੇ ਘਰੇ ਆਉਂਦੇ ਤਾਂ ਪਰਮਾਤਮਾ ਦਾ ਸ਼ੁਕਰ ਕਰਨ ਵਾਸਤੇ, ਪਰਮਾਤਮਾ ਦਾ ਦਸਵੰਧ ਕੱਢਣ ਵਾਸਤੇ, ਪਹਿਲੀ ਵਾਰੀ ਅਸੀਂ ਪਰਮਾਤਮਾ ਵਾਸਤੇ ਜਿੰਨੀ ਸਾਡੀ ਸ਼ਰਧਾ ਹੁੰਦੀ ਹੈ ਉਨਾ ਅਸੀਂ ਭਰ ਕੇ ਗੁਰੂ ਘਰ ਦੇ ਕੇ ਜਾਂਦੇ ਹਾਂ ਜੀ।